सुभाष शर्मा जी नाम बड़ी बारी सुनिया दर्शन शर्मा जी का पहली बारी हुए बहुत धन्यवाद दोस्तों अज का समा बाय इलेक्शन जलंधर बीजेपी के उम्मीदवार इंदर इकबाल सिंह अटवाल बाय इलेक्शन फैसला तो होगी पंजाब दे लोकां दी मानसिकता एक साल का समा सरकार का लोक इंसाफ पार्टी ने मैं बाकी दी गल्लां बढ़ना बाद के करदा असी ये फैसला लिया श्री नरेंद्र मोदी जी जिन्हां दा पंजाबियां ते खास करके सिखां प्रति स्नेह है चाहे वो करतारपुर साहब का कोरीडोर होवे ते चाहे वीर बाल दिवस मैनू इस गल का वड्डा फखर ते माण है मैं साउथ ते गया उत्थे पेट्रोल पंप दे उत्ते एक वड्डा होर्डिंग साहब जांदियां दी फोटो वाला ते मैं करिंदियां नूं पुछिया ए कहिंदे जी पहला तां नहीं सी सानूं पता पर जदों तों मोदी साहब ने वीर बाल दिवस ते सानूं हिस्टरी तों जाणू पता लग्गिया कि ये इन्हां दा सैक्रीफाइस की आ कुर्बानी तो मोदी साहब दियां पंजाब प्रति खास करके सिखां प्रति जिहड़ी प्यार ते करगुण प्रति श्रद्धा दस्तार दे प्रति श्रद्धा सब लोकल साहब पार्टी ने फैसला लिया कि असीं बाय इलेक्शन दे विच बीजेपी दे कैंडीडेट अटवाल साहब दी सपोर्ट कर विरुद्ध संघर्ष लोकां नूं लामबंद करके इमानदारी दे नाल लोकां दी सेवा करन वाले तुसीं कोई राजनीतिक मायने लैण वास्ते नहीं तुहानूं याद आ जो रामनाथ कोविंद साहब राष्ट्रपति की चोन वास्ते ते मैं विदाउट एनी इनविटेशन फ्रॉम बीजेपी मेरे दोस्त बैठे हैं बीजेपी ते मैनू किसी ने अप्रोच नहीं किया मैं खुद पत्रकार दोस्तों ये गल कही कि असि मतदान पेटी के गर्भ के विचों पैदा हुए लैजिस्लेचर यह कदे नहीं हो सकता कि असि उस चोन प्रक्रिया दे विच देश दे राष्ट्रपति दी चोन प्रक्रिया दे विच पार्टिसिपेट ना करिए यह नहीं हो सकता असीं पार्टिसिपेट भी करांगे ते इह गल वोट तो पहला मीडिया नाल सांझी करके कि दलित नूं श्री रामनाथ कोविंद ने उहनां दी गूगल दे उत्ते हिस्टरी पढ़ी ते मैं अपने सारे दोस्तां नाल सांझी करके असीं वोट उहनां नूं पास कीता ਤੁਸੀਂ ਦੋਸਤਾਂ ਨੇ ਬੜੇ ਸਵਾਲ ਬੜੀਆਂ ਖਬਰਾਂ ਬੜੀਆਂ ਸਟੋਰੀਆਂ ਕੀ ਬਹਿਸ ਬੀਜੇਪੀ ਤੇ ਜਾ ਰਿਹਾ ਦੋਸਤੋ ਦਿਲਾਂ ਨੂੰ ਦਿਲਾਂ ਤੋਂ ਦੀ ਰਸਤਾ ਜੇ ਦੇਸ਼ ਦੇ ਅੰਦਰ ਅੱਜ ਗਿਣੋਗੇ ਨਾ ਕੇਡਰ ਵੇਸ ਪਾਰਟੀ ਕਿਹੜੀ ਹੈ ਜੇ ਤੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਪਰਿਵਾਰ ਵਿਸ਼ੇਸ਼ ਦਾ ਕਬਜ਼ਾ ਨਹੀਂ ਉਹ ਬੀਜੇਪੀ ਜਿਸ ਤੇ ਕਿਸੇ ਵਿਅਕਤੀ ਵਿਸ਼ੇਸ਼ ਤੇ ਕਿਸੇ ਪਰਿਵਾਰ ਵਿਸ਼ੇਸ਼ ਦਾ ਕਬਜ਼ਾ ਨਹੀਂ ਉਹ ਵਰਕਰ ਜਿਹੜਾ ਗਲੀ ਮਹੱਲੇ ਪਿੰਡ ਦੇ ਵਿੱਚੋਂ ਜਾਂ ਕਿਸੇ ਕਲੋਨੀ ਦੇ ਵਿੱਚੋਂ ਸੀ ਆਪਣੀ ਪਾਰਟੀ ਲਈ ਕੰਮ ਕਰਦਾ ਤੇ ਉਹ ਮਨ ਦੇ ਵਿੱਚ ਇੱਛਾ ਰੱਖਦਾ ਕਿ ਮੈਂ ਵੱਡੀ ਤੋਂ ਵੱਡੀ ਪੋਸਟ ਤੇ ਜਾ ਸਕਦਾ ਸੋ ਮੈਨੂੰ ਅੱਜ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਰੂਪਾਨੀ ਸਾਹਿਬ ਜਿਹੜੇ ਪੇਸ਼ੈਂਸ ਦਾ ਪੁੰਜ ਨੇ ਜਿਵੇਂ ਟੈਲੀਫੋਨ ਤੇ ਗੱਲ ਕੀਤੀ ਹੈ ਇੱਕ ਬਹੁਤ ਉੱਚ ਅਹੁਦੇ ਤੇ ਰਹੇ ਹੋਏ ਜਿਵੇਂ ਟੈਲੀਫੋਨ ਤੇ ਗੱਲ ਕੀਤੀ ਮੈਂ 2 ਮਿੰਟ ਲਾਏ ਤੇ ਇੰਨੀ ਸਹਿਣਸ਼ੀਲਤਾ ਗੁੱਡ ਲਿਸਨਿੰਗ ਇਹ ਗੋਡ ਗਿਫਟ ਹੈ ਸੋ ਮੈਂ ਸਾਰੇ ਦੋਸਤਾਂ ਦਾ ਸ਼ੁਕਰੀਆ ਅਦਾ ਕਰਦਾ ਤੇ 2 ਦਿਨ ਮੈਂ ਸੁਝਾਅ ਆਪਣੇ ਵੱਲੋਂ ਦੇਣੇ ਆ ਪੰਜਾਬ ਦੀ ਬਿਹਤਰੀ ਵਾਸਤੇ ਮੇਰਾ ਖਿਆਲ ਤੁਸੀਂ ਲੋਕ ਸਾਰੇ ਉਹਨਾਂ ਸੁਝਾਵਾਂ ਦੇ ਨਾਲ ਜ਼ਰੂਰ ਸਹਿਮਤੀ ਰੱਖਦੇ ਹੋਵੋਗੇ ਪੰਜਾਬ ਦੇ ਅੰਦਰ ਜਵਾਨੀ ਤੇ ਕਿਸਾਨੀ ਦਾ ਹਾਲ ਕਿਹਾ ਮੇਰੇ ਤੋਂ ਵੱਧ ਜਾਣਕਾਰੀ ਤੁਹਾਡੇ ਚਿੱਟੇ ਦਾ ਪ੍ਰਚਲਨ ਨੌਜਵਾਨਾਂ ਦੀਆਂ ਮੌਤਾਂ
ਰੋਕਿਆ ਕਿਵੇਂ ਜਾ ਸਕਦਾ? ਵੋਟਾਂ ਲੈਣ ਵਾਸਤੇ ਵੱਡੇ ਵੱਡੇ ਸ਼ਗੂਫੇ ਵੱਡੀਆਂ ਵੱਡੀਆਂ ਅਸੀਂ ਗੱਲਾਂ ਕਰ ਲਈਏ ਤੇ ਵੋਟਾਂ ਤੋਂ ਬਾਅਦ ਸਾਰਾ ਕੁਛ ਉਹੀ ਹੋਵੇ। ਸੋ ਮੇਰਾ ਸੁਝਾਅ ਪੰਜਾਬ ਦੇ ਅੰਦਰ ਫਸਲੀ ਵਿਭਿੰਨਤਾ ਵਾਸਤੇ, ਕਿਸਾਨ ਤੇ ਜਵਾਨ ਨੂੰ ਬਚਾਉਣ ਵਾਸਤੇ, ਜ਼ਮੀਨ ਦੇ ਥੱਲੇ ਜਿਹੜਾ ਡਾਰਕ ਜ਼ੋਨ ਸਾਡਾ ਪੰਜਾਬ ਬਣ ਜਾ ਰਿਹਾ, ਆਉਣ ਵਾਲੀ ਨਸਲ ਨੂੰ ਬਚਾਉਣ ਵਾਸਤੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਜਿਹੜੀ ਕੇਂਦਰ ਸਰਕਾਰ ਨੇ ਮਨਜ਼ੂਰੀ ਦਿੱਤੀ ਤੇ 1964 ਤੋਂ ਪਹਿਲਾਂ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੁੰਦੀ ਰਹੀ। ਅੱਜ ਤਾਂ ਅਸੀਂ ਝੋਨੇ ਦੇ ਚੱਕਰ ਜੇ ਪੈ ਗਏ, ਸਿੰਥੈਟਿਕ ਡਰੱਗਸ ਆ ਗਏ ਪੰਜਾਬ ਦੇ ਅੰਦਰ, ਬੇਤਹਾਸ਼ਾ ਨੌਜਵਾਨ ਉਸ ਡਰੱਗ ਦੀ ਭੇਟ ਚੜ ਰਹੇ ਆ। ਇੱਕ ਪੰਥ ਦੋ ਕਾਜ, ਅਸਲੀ ਵਿਭਿੰਨਤਾ ਵੀ ਪੂਰੀ ਹੁੰਦੀ ਆ, ਧਰਤੀ ਜ਼ਮੀਨ ਦੇ ਥੱਲੜਾ ਪਾਣੀ ਵੀ ਬਚਦਾ ਤੇ ਨਾਲ ਦੀ ਨਾਲ ਕਿਸਾਨ ਦੀ ਆਰਥਿਕਤਾ ਵੀ ਮਜ਼ਬੂਤ ਹੁੰਦੀ ਤੇ ਸਿੰਥੈਟਿਕ ਨਸ਼ਿਆਂ ਤੋਂ ਵੀ ਪੰਜਾਬ ਦੇ ਨੌਜਵਾਨ ਨੂੰ ਬਚਾਇਆ ਜਾ ਸਕਦਾ। ਸੋ ਦੂਸਰਾ ਮੇਰਾ ਸੁਝਾਅ, ਇਹ ਨਾ ਸਮਝ ਲਓ ਕੋਈ ਕੰਡੀਸ਼ਨ ਹੈ, ਸੁਝਾਅ ਆ ਮੇਰੇ ਪੰਜਾਬ ਦੀ ਬਿਹਤਰੀ ਵਾਸਤੇ। ਦੂਸਰਾ ਸੁਝਾਅ ਹੈਗਾ, ਆਪਾਂ ਖਬਰਾਂ ਪੜ੍ਹਦੇ ਹਾਂ ਪਾਕਿਸਤਾਨ ਦੀਆਂ, ਪਾਕਿਸਤਾਨ ਦਾ ਆਵਾਮ ਅੱਜ ਮੋਦੀ ਸਾਹਿਬ ਦੀ ਤਾਰੀਫ ਤੇ ਪ੍ਰਸ਼ੰਸਾ ਕਰ, ਕੰਮ ਦੀ ਪ੍ਰਸ਼ੰਸਾ ਹੋ ਰਹੀ ਆ, ਫਿਰ ਕਹੂੰਗਾ ਉਹਨਾਂ ਦੇ ਕਰਮ ਦੀ ਪ੍ਰਸ਼ੰਸਾ, ਦੁਸ਼ਮਣ ਦੇਸ਼ ਦੇ ਵਾਸੀ ਕਰ ਰਹੇ ਆ, ਜਿੱਥੇ ਆਟੇ ਦੀ ਥੈਲੀ ਪਿੱਛੇ ਇੱਕ ਦੂਸਰੇ ਦੇ ਕਤਲ ਕੀਤੇ ਜਾ ਰਹੇ ਆਟੇ ਦੀ ਥੈਲੀ ਤੇ, ਪੰਜਾਬ ਦੇ ਵਿੱਚ ਕਣਕ ਜੂਏ ਖਾ ਰਹੇ ਤੇ, ਜੇ ਪੰਜਾਬ ਲੁਧਿਆਣਾ ਜਿਹੜਾ ਇੰਡਸਟਰੀ ਦੀ ਹੱਬ ਆ, ਜਿੱਥੇ ਸਾਈਕਲ ਤੇ ਸਿਵਿੰਗ ਮਸ਼ੀਨ ਸਪੈਲਰ ਪਾਰਟ, ਤੇ ਜੇ ਇਹ ਪਾਕਿਸਤਾਨ ਨੂੰ ਜਾਣਾ ਤੇ ਵਾਇਆ ਦੁਬਈ ਹੋ ਕੇ ਜਾਂਦਾ। ਸੋ ਮੇਰਾ ਸੁਝਾਅ ਇਹ ਹੈਗਾ ਕਿ ਪੰਜਾਬ ਦੇ ਇੰਡਸਟਰੀਅਲਿਸਟ ਦੀ, ਵਪਾਰੀ ਦੀ ਤੇ ਕਿਸਾਨ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਵਾਸਤੇ ਪਾਕਿਸਤਾਨ ਦੇ ਨਾਲ ਵਪਾਰਕ ਸੰਬੰਧ ਮਜ਼ਬੂਤ ਕਰਨੇ ਚਾਹੀਦੇ ਆ। ਮਨੁੱਖਤਾ ਦਾ ਭਲਾ, ਉੱਥੇ ਭੁੱਖਮਰੀ ਪਈ ਹੋਈ ਹੈ, ਉਸ ਭੁੱਖਮਰੀ ਨੂੰ ਵੀ ਦੂਰ ਕੀਤਾ ਜਾ ਸਕਦਾ ਤੇ ਪੰਜਾਬ ਦੇ ਕਿਸਾਨ ਇੰਡਸਟਰੀਅਲਿਸਟ ਤੇ ਵਪਾਰੀ ਦੀ ਆਰਥਿਕਤਾ ਵੀ ਮਜ਼ਬੂਤ ਹੋ ਸਕਦੀ। ਔਰ ਤੀਸਰਾ ਸੁਝਾਅ, ਤੀਸਰਾ ਮੇਰਾ ਸੁਜੈਸ਼ਨ, ਪੋਸਟ ਮੈਟ੍ਰਿਕ ਸਕਾਲਰਸ਼ਿਪ ਫਾਰ ਸ਼ਡਿਊਲਡ ਕਾਸਟ। ਕਦੇ ਧਰਮਸੋਤ ਸਾਹਿਬ ਆ ਗਏ ਵੱਡੀਆਂ ਪੰਡਾਂ ਬੰਨ ਕੇ ਘਰ ਨੂੰ ਲੈ ਗਏ, ਕਦੇ ਕੋਈ ਨੌਕਰਸ਼ਾਹ IAS ਆ ਗਿਆ ਤੇ ਉਹਨੇ ਦਲਿਤਾਂ ਦੇ ਕੇਂਦਰ ਵੱਲੋਂ ਆਏ ਹੋਏ ਰੁਪਈਏ ਦੇ ਉੱਤੇ, ਤੇ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲੈਣ ਵਾਲੇ ਦਲਿਤ ਵਿਦਿਆਰਥੀ ਆ, ਮੈਂ ਜਲੰਧਰ ਦੇ ਵਿੱਚ ਆਇਆ ਬਹੁਤ ਵਾਰੀ, DC ਦਫ਼ਤਰ ਦੇ ਬਾਹਰ ਧਰਨੇ ਦੇ ਉੱਤੇ ਬੈਠੇ, SDM ਦਫ਼ਤਰਾਂ ਦੇ ਬਾਹਰ ਧਰਨੇ ਦੇ ਉੱਤੇ ਬੈਠਿਆ, ਸਿਰਫ ਤੇ ਸਿਰਫ ਵਜ਼ੀਫੇ ਦੀ ਰਕਮ ਆਪਣੇ ਸੰਬੰਧਿਤ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਪਹੁੰਚਦੀ ਕਰਨ ਵਾਸਤੇ, ਉਹ ਕਿਸ ਤਰੀਕੇ ਆਪਣੀ ਪੜ੍ਹਾਈ ਕਰਨਗੇ, ਫੋਕਸ ਐਜੂਕੇਸ਼ਨ ਨੂੰ, ਸਟੱਡੀ ਨੂੰ ਕਿਵੇਂ ਕਰਨਗੇ। ਸੋ ਮੇਰਾ ਸੁਝਾਅ ਕਿ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈਗੀ ਆ, ਉਹਦੇ ਚ ਪਾਰਦਰਸ਼ਤਾ ਤੇ ਪੁਰਾਣੇ ਤਰੀਕੇ ਦੇ ਵਿੱਚ ਤਬਦੀਲੀ, ਉਹ ਸਿੱਧੀ ਸਟੂਡੈਂਟ ਦੇ ਖਾਤੇ ਦੇ ਵਿੱਚ, ਤਾਂ ਕਿ ਰਾਹ ਦੀਆਂ ਚੋਰ ਮੋਰੀਆਂ ਜਿਹੜੀਆਂ ਉਹ ਬੰਦ ਹੋ ਸਕਣ, ਦਲਿਤ ਜਿਹਦਾ ਬੱਚਾ ਇੰਟੈਲੀਜੈਂਟ ਆ ਪਰ ਅਫਸੋਸ ਕਿ ਉਹਦੇ ਮਾਂ ਬਾਪ ਕੋਲ ਯੂਨੀਵਰਸਿਟੀ ਤੇ ਕਾਲਜ ਦੀ ਫੀਸ ਭਰਨ ਵਾਸਤੇ ਪੈਸੇ ਨਹੀਂ, ਤੇ ਆਮ ਕਾਲਜ ਤੇ ਯੂਨੀਵਰਸਿਟੀ ਵਾਲੇ ਕਹਿ ਦਿੰਦੇ ਭਾਈ ਜਿਹੜੀ ਸਰਕਾਰੀ ਸਕਾਲਰਸ਼ਿਪ ਵੀਜ਼ਾ ਸਕੀਮ ਹੈ ਉਹਦੇ ਤੋਂ ਪੈਸੇ ਪਤਾ ਨਹੀਂ ਆਉਣੇ ਕਿ ਨਹੀਂ ਆਉਣੇ, ਤੂੰ ਪਹਿਲਾਂ ਪੈਸੇ ਲੈ ਕੇ ਆ, ਜੇ ਉਹ ਆਵੇ ਤੈਨੂੰ ਵਾਪਸ ਕਰ ਦਿਆਂਗੇ। ਸੋ ਇੰਟੈਲੀਜੈਂਟ ਦਲਿਤ ਬੱਚਿਆਂ ਦਾ ਭਵਿੱਖ ਦਾਅ ਦੇ ਉੱਤੇ, ਇਹ ਮੇਰੇ ਜਿਹੜੇ ਤਿੰਨ ਸੁਝਾਅ ਸਾਰੀ BJP ਦੇ ਸੀਨੀਅਰ ਲੀਡਰਸ਼ਿਪ ਰੂਪਾਨੀ ਸਾਹਿਬ ਹੋਰੀ ਬੈਠੇ ਆ, ਇਹ ਸੁਝਾਅ